Oh, yeah.
पल्ले कुछ भी नहीं ना कोई तजर्बा ना बोली ना पहचान सब कुछ तो जीवन में सीखता है किसी जीवन जन्म है भी एक पल की घटना उस तो बाद जीवन शुरू हो जाता है उस पल तो बाद जीवन शुरू हो जाता है जीवन बड़ा लंबा है जन्म बहुत लंबा नहीं पल की घटना जीवन पल की घटना नहीं वो तो बहुत लंबा है ते जिन्ना मर्जी लंबा हो जाए मानो उस तो भी लंबा चंग है इसलिए जो अरदास भी करता है ना ये नहीं आखता जन्म लंबा हो जाए आखता ही जीवन लंबा हो जाए जीवन के वादे अरदासा होंगे ने जन्म लेने क्यों क्योंकि जन्म के कुछ वैल्यू नहीं जे जीवन ना हो बल्कि जन्म की जे वैल्यू है भी कोई बनती भी है तो वो जीवन बनाता है
जीवन विच मनुख जदों बहुत उचेरे काम करता है, बहुत उचियां मंजिलां छोड़ता है, ते गुरु नू भी ये गल कहनी पैंदी है, आया सफलता हमको गिनेंगे। लोग आखदे ने इसका जन्म सफल है, इन्हें कुछ कीता है, ते वो जो कुछ कीता है वो जन्म विच नहीं जीवन विच कीता है। इसलिए असल जे कोई वडियाई दा पात्र है वो जीवन है। पर के डी थी कर रहे गुरु माने ने छार गल मुछो दे, जड़ी चीज गनीमत है वो जीवन है, जन्म नहीं। गनीमत वैल्यू जीवन की, जन्म दी बिल्कुल नहीं। ये जन्म तो बाद जीवन ना मिले ते लंबा जीवन ना मिले, जीवन विच कुछ कर्तव्य ना ग्रहण करे ता उस जन्म दा भी कोई लाभ नहीं। रसना तो आप देता कहने लगे जेड़ी चीज गनीमत है वो मनुख सीखता ही नहीं, जन्म ले कुछ सीखना नहीं पैंदा। नर्स जाने मां दा दिल जिगरा वो जाने जिसने पीड़ा सहनी है। बच्चे नु कुछ सीखने दी लोड़ नहीं, जन्म तो पहला कई बार कई हदायतां कीतियां जांदियां जन्म लैण वाले बच्चे नू नहीं, जन्म देने वाली मां नू होंदियां क्लासां लगदियां ने तो बच्चे नू जन्म किवें देना है। जिन्हें जन्म लैना है उहदी कोई क्लास नहीं, क्यों? क्योंकि जन्म लैण वाले नू जन्म सीखण दी लोड़ ही नहीं। पर एक ख्याल करियो, जीवन सीखना पैंदा है, उंदी विधि है। ते सारे जीवन विच मनुख सीखदा ही चला जांदा है, उंदी कोई विधि है। कुछ गल्लां ऐसियां ने जिहड़ियां ओह मां बाप दी उंगल फड़ के सीखदा है जीवन विच, फिर वो दोस्तां दे घेरे विच जांदा है, उत्थे मित्रां विच बैठ के सीखदा है किसे नाल बोली दी सभ्यता की है, किसे दोस्त नाल जे बिगड़ जाए तो बनाउणा मनाउणा किवें है, गेम विच निजमां नूं किवें पालणा, इह सारीआं गल्लां दोस्तां दे घेरे विच जा के सीखदा है। मैं ज़्यादा विस्तार विच रहा स्कूल ते कॉलेज दे दिन आ जांदे ने, स्कूलों कॉलेजों विच भी कोई उन्हां नूं सिखाने वाले कुछ बैठे ने, उन्हां कोल सिखदा है। फिर समाजिक जिम्मेवारियां उन्दे सिर पै जांदियां ने, उन्हां विच ठोकरां खा खा कुछ सिखदा है, उन्हूं जीवन दा तजर्बा कहिंदे ने। जीवन दा तजर्बा कहिंदे ने जन्म दा नहीं, मैं जन्म ते जीवन दा फर्क साझा करना चाहता, उन जीवन का तजर्बा आख लेना। ते बुढ़ेपे तक सिखदा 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 चला जाता है, फिर लोग उन्हें बुढ़ेपे विच सियाणा कहण लग पैंदे ने। पंजाब की बोली विच बजुर्ग आदमी नूं वैसे ही बेशक ना पढ़े होवे कहिंदे ने किसे सियाणे की गल, क्योंकि उन्हें सारी जिंदगी कुछ सीखिया है, हुण उह सियाणा बणिआ, हुण उहनूं सियाणा लोक आखदे। पर ख्याल करियो उह जिंदगी की है, जीवन जिन्ना लंबा है उन्ना वड्डा तजर्बा है।
ਏਡੀ ਅਜੀਬ ਗੱਲ ਹੈ, ਜਿਸ ਜੀਵਨ ਨੇ ਸਾਨੂੰ ਚੰਗਾ ਜਾਂ ਮੰਦਾ ਬਣਾਉਣਾ ਹੈ, ਜੀਵਨ ਨੇ ਬਣਾਉਣਾ, ਜਨਮ ਨੇ ਬਿਲਕੁਲ ਨਹੀਂ। ਮਾਤਾ ਪਿਤਾ ਪੜ੍ਹੇ ਲਿਖੇ ਹੁਣ, ਬੱਚਾ ਅਨਪੜ੍ਹ ਵੀ ਹੋ ਸਕਦਾ। ਮਾਤਾ ਪਿਤਾ ਅਨਪੜ੍ਹ ਹੁਣ, ਬੱਚਾ ਪੜ੍ਹਿਆ ਲਿਖਿਆ ਗ੍ਰੈਜੂਏਟ ਵੀ ਹੋ ਸਕਦਾ, ਕਿਉਂਕਿ ਜੀਵਨ ਨੇ ਕੁਛ ਸਿਖਾਉਣਾ ਹੈ, ਬਦਲਣਾ ਹੈ। ਉਹ ਮਨੁੱਖ ਹਰ ਇੱਕ ਨੂੰ ਮਿਲੇ, ਪਰ ਇੱਕ ਖਿਆਲ ਕਰਿਆ, ਗੁਰੂ ਨੇ ਇੱਕ ਗੱਲ ਕਿਉਂ ਆਖ ਦਿੱਤੀ? ਕਹਿਣ ਲੱਗੇ ਉਹ ਸਾਰਾ ਕੁਝ ਜੀਵਨ ਦੀ ਵਿਧੀ ਹੈ, ਮਨੁੱਖ ਜੋ ਕੁਝ ਸਿੱਖਦਾ ਉਹ ਜੀਵਨ ਲਈ ਸਿੱਖਦਾ। ਮਨਾਉਣ ਦਾ ਜਨਮ ਦਿਨ ਹੈ, ਸਵਾਰ ਦਾ ਜੀਵਨ ਮਨਾਉਣ ਦਾ ਜਨਮ ਦਿਨ ਹੈ, ਸਿੱਖ ਦਾ ਜੀਵਨ ਲਈ ਸਿੱਖ ਜੋ ਕੁਝ ਇਕੱਠਾ ਕਰਦਾ ਹੈ, ਜੋ ਕੁਝ ਇਕੱਤਰ ਕਰਦਾ ਹੈ, ਭਾਵੇਂ ਦੌਲਤ ਹੈ, ਭਾਵੇਂ ਬਿਲਡਿੰਗਾਂ, ਇਮਾਰਤਾਂ, ਸੰਪਦਾ ਹੈ, ਜੋ ਕੁਝ ਇਕੱਤਰ ਕਰਦਾ ਹੈ ਉਹ ਜੀਵਨ ਲਈ, ਜਨਮ ਲਈ ਬਿਲਕੁਲ ਨਹੀਂ। ਜਨਮ ਤਾਂ ਹੋ ਗਿਆ, ਇੱਕ ਪਲ ਦੀ ਘਟਨਾ ਸੀ। ਜੀਵਨ ਨੇ ਬਹੁਤ ਕੁਝ ਸਿੱਖਿਆ, ਬਹੁਤ ਕੁਝ ਸਿੱਖਣਾ ਹੈ, ਅਤੇ ਬਹੁਤ ਉਹਦੀਆਂ ਲੋੜਾਂ ਨੇ, ਇਸ ਲਈ ਸਿੱਖਣਾ। ਗੁਰੂ ਨੇ ਇਹ ਗੱਲ ਆਖ ਦਿੱਤੀ, ਕਹਿਣ ਲੱਗੇ ਅਜੇ ਤੱਕ ਇਸ ਨੂੰ ਜੀਵਨ ਦੀ ਵਿਧੀ ਨਹੀਂ ਆਈ। ਵਿਧੀ ਦਾ ਅਰਥ ਹੁੰਦਾ ਹੈ ਯੁਕਤੀ, ਤਰੀਕਾ। ਅਜੇ ਤੱਕ ਇਸ ਨੂੰ ਜੀਵਨ ਦੀ ਵਿਧੀ ਨਹੀਂ ਆਈ, ਕਿਉਂਕਿ ਦੁਨੀਆ ਦੇ ਹਰ ਮਨੁੱਖ ਨੂੰ ਵਿਧੀ ਨਹੀਂ ਜੀ ਆਉਂਦੀ, ਜਿਉਂਦਾ ਹਰ ਮਨੁੱਖ, ਕਿਉਂਕਿ ਸਾਡੀ ਨਿਗਾਹ ਵਿੱਚ ਜੀਵਨ ਦੀ ਪਰਿਭਾਸ਼ਾ ਕੀ ਹੈ? ਗੁਰਬਾਣੀ ਨੇ ਆਖਿਆ ਮਨੁੱਖ ਦੀ ਨਿਗਾਹ ਵਿੱਚ ਜੀਵਨ ਦੀ ਪਰਿਭਾਸ਼ਾ ਹੈ, ਉਹ ਚੱਲ ਸਕਦਾ ਹੋਵੇ, ਫਿਰ ਸਕਦਾ ਹੋਵੇ, ਬੋਲ ਸਕਦਾ ਹੋਵੇ, ਸੁਣ ਸਕਦਾ ਹੋਵੇ, ਜਿਉਂਦਾ। ਗੁਰੂ ਨੇ ਆਖਿਆ ਕਹਿਣ ਲੱਗੇ ਜੀਉ ਪਾਏ ਤਨ ਸਾਜਿਆ ਰੱਖਿਆ ਬਣਤ ਬਣਾ, ਇਹੋ ਨਿਸ਼ਾਨੀਆਂ ਜਿਉਂਦੇ ਦੀਆਂ ਸਮਝਦੇ ਹਨ। ਅੱਖੀਂ ਦੇਖੇ ਜਿਹਾ ਬੋਲੇ, ਕੰਨੀ ਸੁਰਤ ਸਮਾਏ, ਪੈਰੀਂ ਚੱਲੇ ਹੱਥੀਂ ਕਰਨ, ਬਸ ਜਿਉਂਦਾ। ਜੇ ਇਸੇ ਦਾ ਨਾਂ ਜਿਉਂਦਾ ਹੈ ਤੇ ਤਾਂ ਫਿਰ ਸਾਰੇ ਜਿਉਂਦੇ ਨੇ, ਅਸੀਂ ਸਾਰੇ ਜਿਉਂਦੇ। ਪਰ ਇੱਕ ਖਿਆਲ ਕਰਿਓ, ਜੀਵਨ ਦੀ ਵਿਧ ਹੋਰ ਹੈ, ਅਸੀਂ ਜਿਉਂਦੇ ਜ਼ਰੂਰ ਹਾਂ, ਵਿਧ ਨਹੀਂ ਜਾਣਦੇ। ਜੇ ਹਰ ਕੋਈ ਜੀਵਨ ਦੀ ਜੁਗਤ ਵਿਧੀ ਜਾਣ ਲੈ ਤਾਂ ਸੁਸਾਈਡ ਕਿਉਂ ਕਰੇ? ਜੀਵਨ ਤੋਂ ਪਰੇਸ਼ਾਨ ਕਿਉਂ ਕਿਉਂ ਹੋਵੇ? ਇਹਦਾ ਮਤਲਬ ਕੋਈ ਐਸਾ ਵੀ ਹੈ ਜਿਹੜਾ ਵਿਧੀ ਨਹੀਂ ਜਾਣਦਾ। ਜੀਵਨ ਹੋਰ ਚੀਜ਼ ਹੈ, ਜੀਵਨ ਦੀ ਵਿਧੀ ਹੋਵੇ ਰੱਬ ਪ੍ਰਭੂ, ਕੇਵਲ ਜਿਹਨੂੰ ਅਸੀਂ ਰੱਬ ਮੰਨਣੇ ਹਾਂ ਉਹ ਕੇਵਲ ਜੀਵਨ ਦਿੰਦਾ ਹੈ, ਵਿਧੀ ਬਿਲਕੁਲ ਨਹੀਂ ਦਿੰਦਾ। ਕੇਵਲ ਜੀਵਨ ਦਿੰਦਾ। ਦੇਖਣਾ ਹੈ ਵਿਧੀ ਕੌਣ ਹੁੰਦਾ। ਗੁਰਬਾਣੀ ਵਿੱਚ ਹੈਰਾਨ ਹੋਇਆ ਜਦੋਂ ਮੇਰੇ ਸਾਹਮਣੇ ਦੋ ਲਫ਼ਜ਼ ਆ ਗਏ ਆਹਮੋ ਸਾਹਮਣੇ। ਇੱਕ ਪਾਸੇ ਗੁਰੂ ਨੇ ਇਹ ਆਖ ਦਿੱਤਾ ਕਿ ਮਿਲ ਮਾਤ ਪਿਤਾ ਪਿੰਡ ਕਮਾਇਆ, ਕਿਨ ਕਰ ਤੇ ਲੇਖ ਲਿਖਾਇਆ, ਲਿਖ ਦਾਤ ਜੋਤ ਵਡਿਆਈ। ਬਈ ਤਣ ਜਿਹੜਾ ਸੀ ਪਿੰਡ
शरीर ए माता पिता दे मिलाप तो पैदा होया, मिल मात पिता पिंड कमाया, ते उन्दे विच जड़ी चेतना जोत है वो मालिक ने रखी, जीव पाए पिंड जन साजे है। गुरु ने आख दिता है शरीर मेरे आ, हर तो मैं जोत रखी, जोत उन्दे विच रखी। इनका मतलब वो दोनों काम जेड़े ने जीवन दे आरंभ कर आरंभता दे वो एक हरि दा रब दा जोत रखना ते एक माता पिता दा पिंड शरीर पैदा करना। शरीर जेड़ा है वो माता पिता दे मिलाप तो जोत मेरे प्रभु ने रखी। एडी अजीब गल है। एक होर शब्द विच जो मेरे सामने आ तो काई कहन लगे, गुरमुख गावे गुरमुख बूझे, गुरमुख गावे गुरमुख बूझे, गुरमुख करे विचार, गुरमुख करे विचार, जियो पिंड सब बुरते उपजे। हैरान हो गया जीव ते पिंड दोहां दा लफ़्ज़ आ गया, ना माता पिता दा लफ़्ज़ आया ना रब दा लफ़्ज़ आया, रिदा लफ़्ज़ आया, इत्थे लफ़्ज़ आ गया दोनों दा। क्योंकि गुरबाणी नूं ज्यों ज्यों सामने आउंदी जिन्नी देर असी बड़े सोच समझ विचार नाल टिकाओ नाल निपटांगे गुस्ताखी कर जांगे। हुण उत्थे कहिंदे ने मिल मात पिता पिंड कमाया, तिन करते लेख लिखाया, लिख दात जोत बड़ी आई, जोत देन वाला वो है, ते माता पिता पिंड कमाने वाले ने। पर एथे लफ्ज आ गए जियो पिंड सब गुर ते उपजे, इतने ना माता पिता का ना ना गुरु भला जीव तो दे पिंड किवें दे, सोचो जीव तो आख दिया गुरु साढ़े, क्योंकि जीव सानू दिसदा नहीं, उसकी कहानी असं कुछ भी कर लोगे पिंड दिसदा नहीं, ਉਹ ਸਰੀਰ ਉਹ ਪਿੰਡ ਜਿਹੜਾ ਉਹ ਗੁਰੂ ਤੋਂ ਕਿਵੇਂ ਉਪਜੇ। ਇਹਦਾ ਮਤਲਬ ਉਹ ਪਿੰਡ ਤੇ ਜੀਉ ਕਿਸੇ ਹੋਰ ਦਾ ਜ਼ਿਕਰ ਹੈ ਜਿਹੜਾ ਗੁਰੂ ਪੈਦਾ ਕਰਦਾ, ਜਿਹੜਾ ਜੀਉ ਪਿੰਡ ਗੁਰੂ ਪੈਦਾ ਕਰਦਾ ਲਫ਼ਜ਼ ਨੇ, ਜੀਉ ਪਿੰਡ ਸਭ ਗੁਰ ਤੇ ਉਪਜੇ, ਗੁਰਮੁਖ ਕਾਰਜ ਸਵਾਰ। ਇਹੋ ਗੱਲ ਸਮਝ ਲਈ ਰੱਬ ਤੇ ਮਾਤਾ ਪਿਤਾ ਜੀ ਉਹ ਪਿੰਡ ਦਿੰਦੇ ਨੇ ਦਿੰਦੇ ਨੇ, ਪਰ ਜੀਵਨ ਦੀ ਵਿਧੀ ਨਹੀਂ ਦਿੰਦੇ। ਤੁਸੀਂ ਵੇਖਦੇ ਹੋ ਕਾਰਾਂ ਦੇ ਬਣਾਉਣ ਵਾਲੀਆਂ ਫੈਕਟਰੀਆਂ ਇੰਡਸਟਰੀ ਬੜੀਆਂ ਖੂਬਸੂਰਤ ਕੀਮਤੀ ਕਾਰਾਂ ਬਣਾਉਂਦੀਆਂ ਨੇ, ਉਤਾਰ ਪਤਾ ਸਾਨੂੰ ਮਿਲ ਜਾਏ, ਉਤਾਰ ਪਤਾ ਸਾਨੂੰ ਮਿਲ ਜਾਏ। ਉਤਾਰ ਆਪਣੇ ਆਪ ਵਿੱਚ ਕੋਈ ਡਰਾਈਵਿੰਗ ਲਾਇਸੈਂਸ ਥੋੜੋ ਹੈ, ਧਿਆਨ ਦੱਸੋ ਸਮਝ ਲੈ ਕਾਰ ਚੱਲ ਸਕਦੀ ਹੈ, ਸੁੱਖ ਦੇ ਸਕਦੀ ਹੈ, ਤਰ੍ਹਾਂ ਦੇ ਫਿਊਚਰ ਅੰਦਰ ਹੋ ਸਕਦੀ ਹੈ, ਪਰ
ਉਹ ਸਾਡਾ ਡਰਾਈਵਰ ਲਾਇਸੈਂਸ ਨੇ ਤਾਂ ਆਪਣੇ ਆਪ ਵਿੱਚ ਸਾਨੂੰ ਚਲਾਉਣ ਦੇ ਹੱਕ ਨਹੀਂ ਦਿੰਦੇ ਉਹ ਮਹਿਕਮਾ ਹੋਰ ਹੈ ਉਹ ਮਹਿਕਮਾ ਹੋਰ ਹੈ ਜਿਸ ਦੇ ਨਿਯਮ ਸਾਨੂੰ ਪੜ੍ਹਨੇ ਪੈਂਦੇ ਨੇ ਡਰਾਈਵਿੰਗ ਲਾਇਸੈਂਸ ਲੈਣ ਵਾਸਤੇ ਕਾਰ ਲੈਣ ਵਾਸਤੇ ਨਹੀਂ ਪੜ੍ਹਨੇ ਪੈਂਦੇ ਪਰ ਕਾਰ ਚਲਾਉਣ ਵਾਸਤੇ ਪੜ੍ਹਨੇ ਪੈਂਦੇ ਕੋਈ ਮਸ਼ੀਨਰੀ ਲਿਆਉਣੀ ਹੋਵੇ ਉਹਦੇ ਲਈ ਕਿਸੇ ਪੜ੍ਹਾਈ ਦੀ ਲੋੜ ਨਹੀਂ ਪਰ ਉਹਨੂੰ ਓਪਰੇਟ ਕਰਨ ਲਈ ਕੋਈ ਪੜ੍ਹਨਾ ਪੈਂਦਾ ਡਰਾਈਵਿੰਗ ਦੇ ਲਾਇਸੈਂਸ ਲੈਣ ਤੋਂ ਪਹਿਲਾਂ ਪੜ੍ਹਨਾ ਪੈਂਦਾ ਪ੍ਰੈਕਟੀਕਲ ਵੀ ਦਿਖਾਉਣਾ ਪੈਂਦਾ ਕਿ ਜੋ ਕੁਝ ਮੈਂ ਪੜ੍ਹਿਆ ਉਹ ਮੈਂ ਧਾਰਨ ਵੀ ਕੀਤਾ ਇਹ ਸਭ ਕੁਝ ਜਿੰਨਾ ਚਿਰ ਦੋਨੋਂ ਟੈਸਟ ਨਾ ਹੋ ਜਾਣ ਲਿਖਤੀ ਵੀ ਅਤੇ ਪ੍ਰੈਕਟੀਕਲ ਵੀ ਦੋਨੋਂ ਟੈਸਟ ਨਾ ਹੋ ਜਾਣ ਓਨੀ ਦੇਰ ਲਾਇਸੈਂਸ ਨਹੀਂ ਮਿਲਦਾ ਐਗਜ਼ਾਮਪਲ ਦੇ ਕੇ ਅੱਗੇ ਵਧਣਾ ਚਾਹੁੰਦਾ ਨਹੀਂ ਅਤੇ ਉਹ ਲਾਇਸੈਂਸ ਕਾਰ ਵਾਲਾ ਜਿਹਨੇ ਕਾਰ ਬਣਾਈ ਹੈ ਪੈਸੇ ਤਾਂ ਉਹਨੇ ਲੈ ਲਏ ਬੜੀ ਕੀਮਤ ਲੈ ਲਈ ਪਰ ਉਹਨੇ ਸਾਨੂੰ ਲਾਇਸੈਂਸ ਨਹੀਂ ਦਿੱਤਾ ਲਾਇਸੈਂਸ ਦੇਣ ਵਾਲਾ ਇੱਕ ਐਗਜ਼ਾਮਪਲ ਹੈ ਇਹ ਸਰੀਰ ਬੜਾ ਕੀਮਤੀ ਹੈ ਮਾਨਸ ਜਨਮ ਦੁਰਲਭ ਹੈ ਇਹ ਜੀਵਨ ਬੜਾ ਕੀਮਤੀ ਹੈ ਸਾਰੀ ਜ਼ਿੰਦਗੀ ਮਨੁੱਖ ਇਸੇ ਨੂੰ ਲਿਪਣ ਪੋਚਣ ਅਤੇ ਇਸੇ ਲਈ ਰੁਪਏ 'ਤੇ ਲੱਗਾ ਰਹਿੰਦਾ ਹੈ ਰੋਜ਼ ਰੋਜ਼ ਇਸਨੂੰ ਕਲੀਨ ਵੀ ਕਰੀ ਜਾਂਦਾ ਹੈ ਵਾਸ਼ ਵੀ ਕਰੀ ਜਾਂਦਾ ਹੈ ਪਰ ਕਿਹੜੀ ਅਜੀਬ ਗੱਲ ਹੈ ਇਹਨੂੰ ਚਲਾਉਣ ਦਾ ਕਿਵੇਂ ਚਲਾਉਣਾ ਇਸ ਸਰੀਰ ਦੇ ਜੀਵਨ ਨੂੰ ਉਹਦਾ ਲਾਇਸੈਂਸ ਦਾ ਤਿਆਗ ਨਹੀਂ ਦਿੰਦਾ ਅਤੇ ਬਿਨਾਂ ਲਾਇਸੈਂਸ ਤੋਂ ਜਦੋਂ ਕੋਈ ਗੱਡੀ ਚਲਾਉਂਦਾ ਹੈ ਨਾ ਜ਼ਰੂਰ ਐਕਸੀਡੈਂਟ ਕਿਸੇ ਵਿੱਚ ਤਾਂ ਜੁਰਮਾਨਾ ਵੀ ਹੋ ਜਾਂਦਾ ਮਨੁੱਖ ਨੂੰ ਜੀਵਨ ਤਾਂ ਮਿਲ ਗਿਆ ਰੱਬ ਨੇ ਦੇ ਦਿੱਤਾ ਹੈ ਮਾਤਾ ਪਿਤਾ ਨੇ ਦੇ ਪਰ ਇਹਨੂੰ ਇਹ ਪਤਾ ਹੋਵੇ ਜੀਵਨ ਮਿਲਿਆ ਲਾਇਸੈਂਸ ਨਹੀਂ ਮਿਲਿਆ ਤੂੰ ਜੀਵਨ ਕਿਵੇਂ ਚਲਾਉਣਾ ਉਹ ਲਾਇਸੈਂਸ ਦੇਣ ਵਾਲਾ ਮਹਿਕਮਾ ਜਿਹੜਾ ਉਹ ਗੁਰੂ ਕੋਲ ਗੁਰੂ ਦਾ ਫੰਕਸ਼ਨ ਵੀ ਆਪਾਂ ਪਿਛਲੀ ਵਾਰ ਇੱਕ ਗੱਲ ਦੀ ਲੜੀ ਵਿੱਚ ਚੱਲ ਰਹੀ ਸੀ ਪਹਿਲਾ ਮਸਲਾ ਸੀ ਸਾਡਾ ਸਿੱਖ ਕੀ ਹੈ ਦੋ ਹਫ਼ਤੇ ਆਪਾਂ ਸਿੱਖ ਸ਼ਬਦ ਦੀ ਪਛਾਣ ਚੀਨਣ 'ਤੇ ਬੋਲਦੇ ਵਿਚਾਰ ਕਰਦੇ ਰਹੇ ਅਤੇ ਪਿਛਲੀ ਵਾਰ ਮੈਂ ਅਰਜ਼ ਕੀਤੀ ਸੀ ਹੁਣ ਅਸੀਂ ਇਹ ਦੇਖਣਾ ਗੁਰੂ ਕੀ ਸਿੱਖ ਕੀ ਆਪਾਂ ਪਿਛਲੇ ਹਫ਼ਤੇ ਤੱਕ ਵਿਚਾਰਿਆ ਅੱਜ ਹੁਣ ਦੇਖਣਾ ਗੁਰੂ ਕੀ ਹੈ ਗੁਰੂ ਦਾ ਇੰਨਾ ਵੱਡਾ ਮਹੱਤਵ ਹੈ ਤੁਹਾਡੇ ਕੋਲ ਕਾਰ ਵਰਗਾ ਕੀਮਤੀ ਜੀਵਨ ਤੁਸੀਂ ਖਰੀਦ ਲਓ ਬੜਾ ਖੂਬਸੂਰਤ ਚਿਹਰਾ ਹੋਵੇ ਪਰ ਜੀਵਨ ਚਲਾਉਣਾ ਨਾ ਆਉਂਦਾ ਹੋਵੇ ਜੀਵਨ ਦੀ ਵਿਧੀ ਨਾ ਹੋਵੇ ਤਾਂ ਬਿਨਾਂ ਲਾਇਸੈਂਸ ਤੋਂ ਕਾਰ ਕੀਮਤੀ ਘਰ ਵਿੱਚ ਖੜੀ ਕੋਈ ਫਾਇਦਾ ਨਹੀਂ ਉਹ ਮਿਲਣਾ ਜੀਵਨ ਦੀ ਵਿਧੀ ਗੁਰੂ ਕੋਲ ਇਹੋ ਗੱਲ ਗੁਰੂ ਨੇ ਬਾਣੀ ਵਿੱਚ ਕਹਿਣ ਲੱਗੇ ਇਹੋ ਜਗ ਤੇ ਮਮਤਾ ਮੂਆ ਇਹੋ ਜਗ ਤੇ ਮਮਤਾ ਮੂਆ ਮਿਲ ਗਿਆ ਵਿਧੀ ਪਤਾ ਹੀ ਨਹੀਂ ਜੀਵਨ ਕਿਵੇਂ ਜੀਵਣਾ ਹੈ ਹੁਣ ਅੱਖਾਂ ਨੇ ਦੇਖਣਾ ਹੈ ਮਿਲ ਗਈ ਕੀ ਦੇਖਣਾ ਕੀ ਨਹੀਂ ਦੇਖਣਾ ਇਹ ਗੁਰੂ ਨੇ ਦੱਸਣਾ ਹੈ ਇਹ ਨੇਤਰੋ ਮੇਰੇ ਹੋ ਹਰ ਤੁਮ ਮੈਂ ਜੋ ਦਾਰੀ ਹਰ ਬਿਨਾਂ ਅਵਰ ਨਾ ਦੇਖੋ ਕੋਈ ਹਰ ਬਿਨਾਂ ਅਵਰ ਨਾ ਦੇਖੋ ਕੋਈ ਨਜ਼ਰ ਹੀ ਹਰ ਨੇ ਆ ਲਿਆ ਇਹ ਵਿਸ ਸੰਸਾਰ ਤੁਮ ਜੇ ਦੇਖਦੇ ਇਹੋ ਹਰ ਦਾ ਰੂਪ ਹੈ
ज्ञान अंजन गुरदिया अज्ञान अंधेर विनाश अजीब कर रहे अखा मिल गई गुरु ने नहीं दतिया रब दे पर ख्याल करियो कि देखना है कि नहीं देखना ए विधि अखा नु गुरु ने देनी है जबान मिल गई ने बोलने पर अज तेन गुरु को जाना पेगा बाबा बोलना क्या कहिए बाबा मैं जबान मिल गई है मैं बोलना चाहना की बोलना कार मिल गई है कि मैं चलावा उस महकमे को भी जाना पड़ेगा की बोला कान मिल गए ने गुरु जिथे रसना नु समझा रहे हैं ना ये रसना तू अंदर सराच रही तेरी प्यास न जाए उथे पुन्ना नु भी समझा रहा कहंदा हे सर्व नु मेरे हो साचे सुनने नु पठाए साचे सुनने नु पठाए शरीर लाए सुनो सतबाणी क्या सुनन दो पूड भजन पवन चला रहा नानक सुनियर ते प्रवान जो सुनन दे सच ध्वनि हुण कान ते मिल गए कन्या च चेतना भी सुन शक्ति भी मिल गई शक्ति परमात्मा ने दी कान माता पिता ने बड़ा चीज भी तो चाहिए हम देखो जे भला कन्न भी हो चेतना भी हो पर सुन का पता ना हो तो गुरु आखेगा भी कन्न किसी काम के नहीं सरवण करन की शक्ति चेतना है ना वह गुरु को मिलनी है इसलिए गुरु ने आख दिता भले तन जो माता पिता ने बनाया वह तन जीव चेतना जी रब ने पाई वह असफल हो गई जे गुरु को जाके तू चलान की विधि नहीं जानी गुरु जीवन की विध देता है गुरु का साढ़े जीवन में फंक्शन की है चलिया मसला यह गुरु की है गुरु का फंक्शन है साड़िया सानू सिखाना चाहे बोलना की है सुनना कि है खाना की है कि नहीं खाना पहनना की है कि नहीं पहनना कितने बैठना है कितने नहीं बैठना अज तक तो मनु दोस्तों के घेरे में रहना चाहता है इन्ना ही नहीं पछाण सकता दोस्त के ना दुश्मन के ना गुरु ने आख्या भरिया तेन पछाणना पाएगा जिन्ना सिर दिशा दिया दुरमत बजे मित्र असा जड़े सही मित्र वो जिन्ना दे मिलन नाल दुरमत खत्म हो जाए गुरमत आ जाए ते जिन्ना दे प्यार विच जिन्ना दी संगत विच बैठे हम दुरमत आ जाए गुरमत खत्म हो जाए रब ने जो चेतना अंदर पाई है बच्चे दे उदो रखी ये सिखिया भला यह लैसन माता पिता ने जो कन्न बनाए ने सुरत बनाई बिच रखी उदो कोई सिखाए ने बिल्कुल नहीं ये तो गुरु ने सिखा जे तू गुरु को नहीं आता तो एक विश्वास कर रहे कि ना तेनू गुरमत का बोलना आ सकता ना तेरा मन ये फैसला कर सकता तू सुनना की है ना तू जीवन में ये फैसला कर सकना तू जाना कितने है ते कितने नहीं जाना पहनना की है ते की नहीं पहनना ये सारिया गल्लां सानू जीवन की एक विधि सिखा दी है।
जीवन तो बिल्कुल ठीक है तो वही है इतने देखिए जे बाबू ले सुख समाए पैरी चले हाथी करना लगता पैर नहीं खाए जिंदगी कोई दो रहा नहीं जीवन एगो इसे का नाटक लेकिन जीवन एक तार है जीवन एक कीमती मशीनरी है इन ऑपरेट करने की जी विधि है ना वो लसंस तेन गुरु को मिलता है गुरु सारे तेरे जीवन में तेन यो ही सिखाता रहता है कि सिख की है वो सीखता है गुरु को सीखता है जिन्नी देर वह गुरु को सीखता है उसका नाम होता है सनमुख सिख जिहड़ा उस्ताद दे गुरु के सामने बैठ के सीखता है गुरु के बारे में एवं नहीं आख दिता होवे ता सनमुख सिख कोई दो लफ्ज़ कटे करते स्टूडेंट कोई विद्यार्थी उस्ताद कुछ सिख्या दे रहा हो कोई लेसन दे रहा हो तो पिट करके बैठा हो उनका मुंह उस्ताद वाल ना हो बेमुख आखते सनमुख तो बेमुख की बेमुख आखते सनमुख सिख जिंदा गुरु अमरदास पातशाह जी ने जिक्र किया है ना उनका मतलब सनमुख सिख है जेड़ा सिक्ख्या लैन वास्ते गुरु की सत्संग विच आउंदा सनमुख होकर बैठना है भाव जो गल गुरु आखे सुनता है समझता है उनकी तवज्जो ध्यान होता है सिर्फ टाइम पास करने लिए नहीं आता कि इन्नी देर क्लास में बैठना है बस क्लास तो छुट्टी हो ही ठीक है जोक बनिया हुआ है कि किसी बच्चे किसी ने पूछा भी तेनू उस्ताद मास्टर टीचर किस दिन चंगा लगता है सब तो ज्यादा चंगा कि कहता जिस दिन मैं कहता कल की धुन छुके छुट्टी सुन जाना है तो फिर सनमुख तो ना पड़े गुरु ने यह गल बाणी में समझाई कह लगे होर कोई नहीं एक गल समझ ल तेनू जीवन मिल गया है माता पिता ने पिंड कमा दिता रब ने उनके विच चेतना रख दी पर वो चेतना ते वो पिंड खूबसूरत उदों बनना है जदों गुरु ने कन्ना नू सुनना सिखाना है ते की सुनना है की नहीं सुनना एवं नहीं बार बार कह दिता कह लगे मेरे मोहन सर्व ने यह ना सुना है सर्वन तो मिले ने पर वेख कि मैं बुराइया के गीत ही इन्ना सुनता है जो अब पंजाब की धरती से की हो रहा है ये संघर्ष का हिस्सा बन गया पंजाब की धरती का अज दहो ओहो लोक गीत सन जिन्हां नूं सुनन वास्ते उत्थों दे समाजिक गीतकारां नूं बुलाया जांदा सी अज भी बुलाया जांदा है उन्हां दी इन्नी वैल्यू बन गई कि लखां रुपए खर्च करके लोग ब्याह शादियां ते उन्हां नूं बुलाउंदे पर केड़ी अजीब गल है इह ना समझ सकदे कि सानूं सुना की रहिणा है अज जदों उन्हां दियां सुनाईयां हुईयां गल्लां ते सुने हुए साडे ओ गीत ओ कल्चर जिन्हों कहते साजू नू नचर आखन लग पाए पंजाबी धरती
ਨੂੰ ਕਲਚਰ ਆਖਦੇ ਸਨ। ਅੱਜ ਉਹਨੂੰ ਕਲਚਰ ਨਹੀਂ ਆਖਦੇ, ਲੱਚਰ ਗੀਤ ਆਖਦੇ। ਕਿਉਂ? ਕਿਉਂਕਿ ਉਹਦਾ ਰਿਜ਼ਲਟ ਸਾਹਮਣੇ ਆਈ ਹੈ ਕਿ ਸੁਣਨ ਸੁਣਨ ਵਿੱਚ ਸੁਣਾਉਣ ਵਾਲਾ ਸੁਣਾ ਕੇ ਚਲਾ ਗਿਆ, ਸੁਣਨ ਵਾਲੇ 'ਤੇ ਕੀ ਅਸਰ ਹੈ। ਕਿ ਗੁਰੂ ਨੇ ਉਹ ਗੱਲ ਬਾਣੀ ਵਿੱਚ ਸਦੀਆਂ ਪਹਿਲਾਂ ਕਹਿ ਦਿੱਤੀ। ਕਹਿਣ ਲੱਗੇ ਮੇਰੇ ਮੋਹਨ ਸਰਵਨੀ ਇਹ ਨਾ ਸੁਣਾਏ। ਸੁਣਨ ਦਾ ਅਸਰ ਹੁੰਦਾ ਹੈ। ਸਰਵਨੀ ਇਹ ਨਾ ਸੁਣਾਏ ਸਾਕਤ ਗੀਤ। ਕਿਹੜੀ ਚੀਜ਼? ਸਾਕਤ ਗੀਤ, ਜਿਹਨੂੰ ਅੱਜ ਲੱਚਰ ਗੀਤ ਆਖਦੇ ਹਾਂ। ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਜਿਹੜੇ ਜੀਵਨ ਨੂੰ ਅਜਾਏ ਵਿਅਰਥ ਗਵਾ ਦੇਣ, ਇਹੋ ਜਿਹੇ ਗੀਤ ਅਤੇ ਇਹੋ ਜਿਹੀਆਂ ਗੱਲਾਂ ਜਿਹੜਾ ਮਨੁੱਖ ਜਾਂ ਜਿਹੜਾ ਬੱਚਾ ਹਰ ਵਕਤ ਕੰਨਾਂ ਵਿੱਚ ਸੁਣੇਗਾ, ਉਹਦੇ ਜੀਵਨ ਦਾ ਮਿਆਰ ਕਿੰਨਾ ਕੁ ਉੱਚਾ ਅਸੀਂ ਆਸ ਰੱਖਾਂਗੇ ਬਣੇਗਾ। ਜ਼ਿੰਦਗੀ ਵਿੱਚ ਮਨੁੱਖ ਨੇ ਜਿੱਥੇ ਬੈਠਣਾ ਉੱਥੇ ਹੀ ਕੁਝ ਸਿੱਖਣਾ, ਇਸੇ ਦਾ ਨਾਮ ਜੀਵਨ ਹੈ। ਅਤੇ ਗੁਰੂ ਨੇ ਇਹੋ ਗੱਲ ਬਾਣੀ ਵਿੱਚ ਆਖੀ। ਕਹਿਣ ਲੱਗੇ ਭਲਿਆ ਗੁਰੂ ਕੋਲ ਆ ਅਤੇ ਸਨਮੁੱਖ ਹੋ ਕੇ ਬੈਠ, ਭਾਵ ਉਹਦੀ ਹਰ ਗੱਲ ਨੂੰ ਸਮਝ, ਸੋਚ। ਗੁਰੂ ਕੀ ਆਖ ਰਿਹਾ, ਬਾਣੀ ਨੂੰ ਸਮਝਣਾ ਇਹੋ ਹੀ ਹੈ। ਜੇ ਅਸੀਂ ਸਮਾਂ ਪਾਸ ਕਰਨੀ ਆਇਆ, ਬਾਣੀ ਨਾ ਸਮਝੀ, ਫਿਰ ਸਨਮੁੱਖ ਨਾ ਹੋਏ। ਗੁਰੂ ਨੇ ਆਖਿਆ ਹੋਵੇ ਤਾਂ ਸਨਮੁੱਖ ਸਿੱਖ ਕੋਈ ਜੀਉ ਰਹੇ ਗੁਰ ਲਾਲੇ, ਜੀਉ ਰਹੇ ਗੁਰ ਲਾਲੇ ਗੁਰ ਕੇ ਚਰਨ ਹਿਰਦੇ ਧਿਆਏ, ਗੁਰ ਕੇ ਚਰਨ ਹਿਰਦੇ ਧਿਆਏ ਅੰਤਰ ਛੱਡਣਾ ਵੀ ਪੈਣਾ। ਉਹ ਭਲਿਆ ਜਿਹੜੀਆਂ ਤੇਰੀਆਂ ਮਨ ਦੀਆਂ ਆਦਤਾਂ ਨੇ ਉਹਨੂੰ ਤਿਆਗ ਦੇ, ਜੋ ਕੁਝ ਤੈਨੂੰ ਗੁਰੂ ਸਿਖਾਉਂਦਾ ਹੈ ਉਹ ਅੰਦਰ ਰੱਖ ਲੈ, ਛੱਡਣਾ ਪੈਣਾ। ਗੁਰੂ ਨੇ ਐਵੇਂ ਨਹੀਂ ਵਿਚਾਰ ਕਿਹਾ, ਵਸਤੂ ਅੰਦਰ ਬਸ ਸਮਾਵੈ ਦੂਜੀ ਹੋਵੇ ਪਾਸ, ਆਖਿਰ ਅੰਦਰ ਥਾਂ ਬਣਾਉਣੀ ਪਏਗੀ। ਸੱਚ ਤੇ ਝੂਠੇ ਕੱਟਣ ਲਈ ਤੇ ਝੂਠ ਤੇ ਅੱਗਣਾ ਪਏਗਾ, ਤਾਂ ਹੀ ਸੱਚ ਆਵੇਗਾ। ਦੋ ਚੀਜ਼ਾਂ ਕੱਟਿਆ ਨਹੀਂ ਆਸ ਨੂੰ। ਗੁਰੂ ਨੇ ਆਖਿਆ ਹਲ ਤੱਕ ਆਪ ਛੱਡ ਸਦਾ ਰਹੇ ਪਰਨੇ, ਗੁਰਬਿਨ ਅਵਰ ਨਾ ਜਾਣੇ ਕੋਈ। ਇਹ ਸ਼ਰਤ ਹੈ ਗੁਰੂ ਕੋਲ ਆ ਕੇ ਕੁਝ ਸਿੱਖਣ ਦੀ, ਫਿਰ ਤੈਨੂੰ ਗੁਰੂ ਸਿਖਾਏਗਾ ਭਲਿਆ ਬੋਲਣਾ ਕੀ ਹੈ, ਖਾਣਾ ਕੀ ਹੈ, ਪਹਿਨਣਾ ਕੀ ਹੈ, ਕਿਸ ਦੀ ਸੰਗਤ ਵਿੱਚ ਬਹਿਣਾ, ਕੀ ਦੇਖਣਾ, ਕੀ ਸੁਣਨਾ। ਆਖਰ ਇਹੋ ਹੀ ਤਾਂ ਕੰਮ ਸਾਡੇ ਜੀਵਨ ਦੇ ਨੇ, ਜਿਹੜੇ ਅਸੀਂ ਬਿਨਾਂ ਸਿੱਖਾ ਤੋਂ ਸਿੱਖਿਆ ਤੋਂ ਕਰੀ ਜਾਂਦੇ। ਅਤੇ ਜਿਸ ਦਿਨ ਅਸੀਂ ਇਹ ਸਭ ਕੁਝ ਗੁਰੂ ਦੇ ਸਨਮੁੱਖ ਹੋ ਕੇ ਬੈਠ ਕੇ ਸਿੱਖ ਲਿਆ, ਉਸ ਦਿਨ ਫਿਰ ਗੁਰੂ ਦੇਵੇਗਾ ਡਿਗਰੀ, ਅਤੇ ਉਸ ਡਿਗਰੀ ਦਾ ਨਾਂ ਹੋਵੇਗਾ ਗੁਰਮੁਖ। ਫਿਰ ਗੁਰਮੁਖ ਗਾਵੇ, ਗੁਰਮੁਖ ਪੂਜੇ, ਗੁਰਮੁਖ ਸ਼ਬਦ ਵਿਚਾਰ, ਇਉਂ ਮਨੁੱਖ ਗੁਰਮੁਖ, ਇਉਂ ਸਿੱਖ ਗੁਰਮੁਖ ਬਣਦਾ ਹੈ। ਨਹੀਂ ਤੇ ਅਖਾਣ ਵਾਲਾ ਵੀ ਸਿੱਖ ਹੈ ਗੁਰਮੁਖ ਨੇ, ਫਿਰ ਵਿਸ਼ਵਾਸ ਕਰਿਓ ਉਹ ਵੀ ਸਿੱਖ ਅਖਵਾਉਂਦਾ ਜਿੰਦਾ ਬਾਰੇ ਜਿਹਦੇ ਬਾਰੇ ਗੁਰੂ ਨੇ ਬਾਣੀ ਵਿੱਚ ਕਹਿ ਦਿੱਤਾ, ਆਪਣੀ ਸੰਤ ਬਾਣੀ ਵਿੱਚ ਕਹਿ ਦਿੱਤਾ। ਕਹਿਣ ਲੱਗੇ ਸਤਿਗੁਰ ਪੂਰਾ ਕਿਆ ਕਰੇ ਜੋ ਸਿੱਖਾ ਮੈਂ ਚੂਕ, ਉੱਥੇ ਲਫ਼ਜ਼ ਤਾਂ ਸਿੱਖ ਹੀ ਵਰਤਿਆ ਨਾ, ਇਹਦਾ ਮਤਲਬ ਉਹ ਚੂਕ ਸਿੱਖਾਂ ਵਿੱਚ ਹੀ ਹੋਈ ਨਾ। ਸਿੱਖ ਦਾ ਸ਼ਬਦ ਉੱਥੇ ਵੀ ਦਿੱਤਾ ਜਿੱਥੇ ਬਾਣੀ ਅੰਦਰ ਇਹ ਕੰਮ ਕਹਿ ਦਿੱਤਾ, ਅੰਦਰ ਕਪਟ ਛਪਾਓ ਮੇਰੇ ਗੁਰਸਿੱਖੋ, ਹੈ ਨਾ ਗੁਰਸਿੱਖੋ
ਨਾਲ ਕਪਟ ਚੁਕਾਓ ਅੰਦਰੋਂ। ਇਹਦਾ ਮਤਲਬ ਸਿੱਖ ਦੇ ਅੰਦਰ ਵੀ ਕਪਟ ਹੋ ਸਕਦੇ ਨੇ, ਕਹਿੰਦੇ ਨਹੀਂ ਅਜੇ ਸਿੱਖ ਰਿਹਾ ਅਜੇ ਇਹਨੇ ਕੁਝ ਕੱਢਣਾ। ਤੇ ਜਿਸ ਦਿਨ ਸਿੱਖਦਾ ਸਿੱਖ ਗਿਆ, ਵਿਸ਼ਵਾਸ ਕਰੋ ਉਸ ਦਿਨ ਜਿਸ ਡਿਗਰੀ ਨੂੰ ਇਹਨੇ ਪ੍ਰਾਪਤ ਕਰਨਾ ਹੈ ਉਹਦਾ ਨਾਮ ਹੋਣਾ ਹੈ ਗੁਰਮੁਖ। ਉਸ ਗੁਰਮੁਖ ਦੀ ਡਿਗਰੀ ਲੈਣ ਵਾਸਤੇ ਸਿੱਖ ਨੇ ਗੁਰੂ ਦੇ ਦਰਬਾਰ ਵਿੱਚ ਆਉਣਾ ਹੈ। ਬਸ ਉਸੇ ਦਾ ਨਾਂ ਹੈ ਜੀਵਨ, ਜਿਸਨੂੰ ਗੁਰੂ ਕਹਿੰਦੇ ਨੇ ਤੈਨੂੰ ਰੱਬ ਨੇ ਸਰੀਰ ਦੇ ਦਿੱਤਾ ਹੈ, ਤੈਨੂੰ ਮਾਤਾ ਪਿਤਾ ਨੇ ਸਰੀਰ ਦੇ ਦਿੱਤਾ ਹੈ, ਤੈਨੂੰ ਰੱਬ ਨੇ ਚੇਤਨਾ ਦੇ ਦਿੱਤੀ ਹੈ। ਹੁਣ ਇਸ ਸਰੀਰ ਅਤੇ ਇਸ ਚੇਤਨਾ ਦੇ ਵਿੱਚ ਇੱਕ ਨਵਾਂ ਜੀਵਨ ਪੈਦਾ ਹੋਣਾ ਹੈ, ਜਿਹਦਾ ਜਨਮ ਮੇਰੇ ਗੁਰੂ ਨੇ ਦੇਣਾ ਹੈ, ਜਿਹਦਾ ਜਨਮ ਮੇਰੇ ਗੁਰੂ ਨੇ ਦੇਣਾ ਹੈ। ਗੁਰੂ ਉਹਨੂੰ ਜਨਮ ਦਿੰਦਾ ਹੈ ਅਤੇ ਫਿਰ ਉਹਦਾ ਨਾਮ ਗੁਰਮੁਖ ਹੋ ਜਾਂਦਾ। ਗੁਰੂ ਨੇ ਬਾਣੀ ਬਚਾਵੇ ਨਹੀਂ ਆਖਿਆ, ਸਤਿਗੁਰੂ ਕਾ ਜਨਮ ਹੈ ਗਵਨ ਮਿਟਾਇਆ। ਸਿੱਖ ਨੂੰ ਸਤਿਗੁਰੂ ਦੇ ਘਰ ਵੀ ਜਨਮ ਲੈਣਾ ਪੈਂਦਾ, ਜਿਹਦੇ ਬਾਰੇ ਇਹ ਲਫ਼ਜ਼ ਨੇ ਨਾ ਕਿ ਜੀਓ ਪਿੰਡ ਸਭ ਗੁਰ ਤੇ ਉੱਠਦੇ। ਉਹ ਕੀ ਹੈ, ਉਹ ਸਤਿਗੁਰੂ ਦੇ ਘਰ ਸਿੱਖ ਜਨਮ ਲੈਂਦਾ ਹੈ ਅਤੇ ਫਿਰ ਉਹਦਾ ਨਾਮ ਗੁਰਮੁਖ ਹੁੰਦਾ ਹੈ। ਇਹੋ ਹੀ ਗੱਲ ਸਤਿਗੁਰੂ ਨੇ ਬਾਣੀ ਵਿੱਚ ਆ ਕੇ ਕਹਿਣ ਲੱਗੇ, ਜੇ ਤੂੰ ਗੁਰਮੁਖ ਵਾਲਾ ਜੀਵਨ ਗੁਰੂ ਕੋਲੋਂ ਨਹੀਂ ਲਿਆ ਤਾਂ ਵਿਸ਼ਵਾਸ ਕਰ, ਇਉਂ ਨਜ਼ਰ ਆਉਂਦਾ ਤੂੰ ਜੀਵਨ ਪਦਵੀ ਪ੍ਰਾਪਤੀ ਨਹੀਂ ਕੀਤੀ। ਜੀਵਨ ਪਦਵੀ ਉਸੇ ਨੂੰ ਮਿਲਦੀ ਹੈ ਜਿਹੜਾ ਗੁਰੂ ਕੋਲੋਂ ਗੁਰਮੁਖ ਵਾਲੇ ਜੀਵਨ ਦੀ ਡਿਗਰੀ ਲੈਂਦਾ। ਸਤਿਗੁਰੂ ਕਹਿੰਦੇ ਤਾਂ ਜੀਵਨ ਬੱਚੇ ਨੂੰ ਸਕੂਲ ਦਾਖਲ ਕਰਨ ਚਾਹੀਦਾ ਹੈ ਨਾ, ਪ੍ਰਸ਼ਾਦ ਉਸੇ ਦਿਨ ਹੀ ਵੰਡੀਦਾ। ਹਾਲਾਂਕਿ ਦਾਖਲਾ ਸਕੂਲ ਦਾ ਉਹ ਕੋਈ ਡਿਗਰੀ ਤਾਂ ਉਹਨੇ ਦਵਾਣੀ ਜਿਹੜਾ ਰੋਜ਼ ਦਾ ਸਕੂਲ ਅਟੈਂਡ ਕਰਨਾ, ਉਹਦੇ 'ਚ ਵੇਖਣਾ ਤੇਰੀਆਂ ਕਿੰਨੀਆਂ ਕੁ ਗਹਿਰਾਤ ਰਹੀਆਂ ਨੇ, ਤੂੰ ਕਿੰਨਾ ਕੁ ਲੈਸਨ ਯਾਦ ਕੀਤਾ ਹੈ, ਕਿੰਨੀ ਕੁ ਪੜ੍ਹਾਈ ਕੀਤੀ, ਉਸ ਟੈਸਟ ਵਿੱਚ ਕਿੰਨਾ ਕੁ ਪਾਸ ਹੋਇਆ। ਡਿਗਰੀ ਤਾਂ ਉਸ ਗੱਲ ਦੀ ਹੈ, ਕੋਈ ਦਾਖਲੇ ਦੀ ਡਿਗਰੀ ਥੋੜ੍ਹਾ। ਪਰ ਮਾਂ ਪਿਓ ਨੂੰ ਉਸ ਦਿਨ ਵੀ ਬੜੀ ਖੁਸ਼ੀ ਹੁੰਦੀ ਹੈ, ਬੱਚਾ ਅੱਜ ਸਕੂਲ ਦਾਖਲ ਹੋਇਆ। ਤੇ ਸੰਸਾਰ ਅੰਦਰ ਜਨਮ ਜਿਹੜਾ ਹੈ ਉਹ ਤਾਂ ਇਸ ਸੰਸਾਰ ਦਾ ਦਾਖਲਾ ਹੈ, ਦੁਨੀਆਂ ਵਿੱਚ ਆਉਣ ਦਾ ਇੱਕ ਦਾਖਲਾ ਹੈ। ਇਸ ਜਨਮ ਦੇ ਮੰਨਣੇ ਆ, ਠੀਕ ਉਹ ਵੀ ਮਨਾਉਂਦੇ ਹਾਂ ਜਿਵੇਂ ਬੱਚੇ ਨੂੰ ਸਕੂਲ 'ਚ ਦਾਖਲ ਹੋਣ ਵੇਲੇ ਪ੍ਰਸ਼ਾਦ ਵੰਡਾਈ ਵੰਡੀ ਦਾ। ਇਹ ਦਾਖਲਾ ਹੈ ਸੰਸਾਰ, ਜਨਮ ਜਿਹੜਾ ਹੈ ਉਹ ਸੰਸਾਰ ਦੇ ਸਕੂਲ ਦਾ ਇੱਕ ਦਾਖਲਾ ਹੈ। ਪਰ ਡਿਗਰੀ ਉਹ ਹੈ ਜਿਹੜੀ ਸੰਸਾਰ ਵਿੱਚ ਰਹਿ ਕੇ ਚੰਗਾ ਜੀਵਨ ਬਣਾਉਣਾ ਹੈ, ਉਹ ਹੈ ਗੁਰੂ ਕੋਲੋਂ ਪੜ੍ਹ ਕੇ। ਸੋ ਗੁਰੂ ਬਖਸ਼ਿਸ਼ ਕਰੇ, ਇਹ ਗੱਲਾਂ ਗੁਰਮਤ ਵਿੱਚੋਂ ਰੋਜ਼ ਰੋਜ਼ ਸਮਝਣੀਆਂ ਨੇ ਤਾਂ ਕਿ ਸਾਡਾ
जन्म तो बाद जीवन सफल हो सके ते सानू गुरमुख वाली डिग्री संसार अंदर जिन्ना जिन्ना डिग्री प्राप्त करना है इसे लिए बच्चे करते हैं क्योंकि उन्हें पता है सारी जिंदगी मान सम्मान उसे का ही होंगे जरा डिग्री है जिन्या डिग्रियां ज्यादा हो मान सम्मान उसे का विश्वास करो इस तरह यह भी मान सम्मान का प्रतीक है ये मनुख जन्म लाए के गुरुमुख बने ये डिग्री लै लो गुरु बख्शिश करे बच्ची चंदी सी इस तरह शब्द पढ़ना उन्होंने बच्चे बुला लो जी शब्द पढ़ना तो एक शब्द भी हाजिर पढ़ना में तो आप उन्होंने सब पाठ करेंगे तब बच्चे आ जाएंगे शब्द पढ़ना।